ਪਾਣੀ ਦੇ ਉੱਪਰ ਜਾ ਕੇ ਦੇਖ ਲਾਂਗੇ ਹੁਣ ਕੈਮਰਾ ਡੈਡੀ ਆ ਦੇਖ ਲਓ ਵੀ ਹੁਣ ਅਸੀਂ ਨਹਿਰ ਤੇ ਚੱਲੇ ਆ ਤੇ ਜਵਾਕ ਸਾਨੂੰ ਨਹਿਰ ਤੇ ਲਿਆਏ ਆ ਤੇ ਇੱਥੇ ਹੁਣ ਨਹਿਰ ਤੇ ਦੇਖਦੇ ਆ ਜੀ ਕੀ ਇੱਥੇ ਅੱਗ ਮਚਾ ਕੇ ਬੈਠਾਂਗੇ ਛੱਲੀਆਂ ਖਾਵਾਂਗੇ ਭੁੰਨ ਕੇ ਚੱਲੂਗਾ ਭੁੰਨ ਕੇ ਖਾਣੀਆਂ ਜੀ ਨਹਿਰ ਤੇ ਬਹਿ ਕੇ ਆ ਕੇ ਚਿਕਨ ਖਾਵਾਂਗੇ ਜਗਰਾਵਾਂ ਵਾਲੀ ਤੇ ਖਾੜੇ ਵਾਲੀ ਨਹਿਰ ਹੈ ਐਂਦੀ ਜਾਣਾ ਇੱਧਰ ਦੀ ਨਹੀਂ ਹੈ ਨਾ ਆਈ ਹੁਣ ਚੱਲੋ ਸਮਾਨ ਤਾਂ ਕੱਢ ਕੇ ਲੈ ਜੀ ਸੋ ਆਪਾਂ ਆਏ ਆ ਬਾਹਰ ਤੇ ਸਮਾਨ ਚੱਕ ਲਈਏ ਗੱਡੀ ਚੋਂ तो अपन जाके हुण लभदे हैं टेबल बैठन ली इत्थे ऑलरेडी बहुत सारे लोग आए हुए आ सारी पार्किंग फुल आ ते हुण असीं जाके टेबल लभदे हैं आके खड़ गए कई गोरे भी है कई फिलीपीन ने चीजें भी है पानी देखा है जाऊंगा ना गंदा जिहा है साफ जिहा पानी नहीं है इधर ਅਸੀਂ ਇੱਥੇ ਲੈ ਗਏ ਗੰਦੇ ਪਾਣੀ ਕੋਲੇ उधर उधर सरी वाला साफ पानी है तो असी बैठना उत्थे इत्थे बैठना असी इधर नूं नहीं हैगा कैमरा में इधर आ कैमरा हाँ पानी पाके कर दिया एक मिनट मैंने हाँ ਹਾਂ ਗੱਲ ਕੀ ਹੈ ਅੱਗ ਲਾਉਣ ਵਾਲੀ ਹੈ डैडी उधर नहीं मुंह करके बैठना सोचना दिमाग नाल पापा है दिमाग नाल ਨਹੀਂ ਨਹੀਂ ਦਿਮਾਗ ਤੋਂ बूट ला दे बूट ला के नंगे पैरी आ जा आ चप्पल ले जा लो मैं इतने बैठ छलियां भुन्नो छलियां चेक समान असी अद्धा लेके आंदा अद्धा लेके नहीं आंदा नहीं ओ इधर की जानी नहीं मैं इधर की जानी मैं आई आई नहीं आएगी नहीं ऐसी नहीं खाती आगे बड़ी तो रखणियां सी कोले बनया हां कोले आप तो वो बनी पक्का नहीं जाना है थोड़े हम ये ऊपर सामने मारने लग फिर मुड़ के जान लगे बजा के पानी डालना पानी उस चक्का के बोतला ना बोले गड्डी की गड्डी ये ना मेरे सिर पारा हुन इथे आके
ਕਿਸੇ ਲੋਕਲ ਸਟੋਰ ਤੇ ਵੇਚੀ ਜਾਂਦੇ ਉਹਨੂੰ ਲੋਕ ਇਹੀ ਖਾਈ ਜਾਂਦੇ ਹੁਣ। ਕੀ ਪਤਾ, ਕੁਛ ਨਹੀਂ ਕਹਿ ਸਕਦੇ। ਨੋ ਫਿਸ਼ਿੰਗ ਏਰੀਆ 'ਚ ਫਿਸ਼ਿੰਗ ਕੀਤੀ ਜਾ ਰਹੀ ਹੈ। ਐਨੀਵੇ ਕਿੰਨੀ ਪਤਲੀ ਜੀ ਆ। ਉਹ 'ਚ ਕੀੜੇ ਆ ਉਹਨਾਂ ਕੋਲ ਜਿਹਦੇ ਨਾਲ ਫਿਸ਼ਿੰਗ ਕਰਦੇ ਹੈਗੇ, ਜਿਹਨੂੰ ਟੰਗਦੇ ਆ ਮੂਰੇ। ਨਹੀਂ, ਛੋਟੀਆਂ ਮੱਛੀਆਂ, ਉਹ ਛੋਟੀਆਂ ਮੱਛੀਆਂ ਜਿਹਨੂੰ ਮੂਰੇ ਟੰਗਦੇ ਆ। ਸਾਡੇ ਵਾਲਮਾਰਟ ਤੋਂ ਮਿਲਦੇ ਆ। ਚਲਾਇਆ ਆਪਾਂ ਉਧਰਲੀ ਸਾਈਡ ਦੇਖੀਏ। ਕਿੱਥੇ ਨਾ ਉਹ ਪਰੇ ਜਿੱਥੇ ਪਰੇ ਲੋਕੀ ਆ। ਉੱਥੇ ਦੀ ਉੱਤਰ ਨਹੀਂ ਨਹੀਂ, ਇਧਰ ਨੰਗੀ ਹੈ ਨਹੀਂ, ਇੱਧਰ ਦੀ ਉੱਪਰ ਦੀ ਜਾਣਾ ਪੈਣਾ। ਚੱਲ ਭਾਬੀ ਚੱਲ। ਹਰਮਨ ਤਾਂ ਬਹੁਤ ਧਿਆਨ ਨਾਲ ਆਊਗੀ। ਹਰਮਨ ਤਾਂ ਪੌੜੀਆਂ ਵੀ ਮੈਨ ਕੇ ਚੜੂਗੀ ਵੀ ਮੈਂ ਚੜ ਜਾ ਪੁੱਛ ਕੇ ਪੌੜੀ ਤੋਂ। ਇਹ ਦੇਖਦੇ ਆ ਇੱਥੇ ਫਿਸ਼ਿੰਗ ਕਿੱਦਾਂ ਕਰਦੇ ਆ, ਫਿਰ ਇਹ ਕੋਈ ਦਿਮਾਗ ਲਾਉਣਗੇ ਤੇ ਸਾਨੂੰ ਦੱਸਣਗੇ ਵੀ ਤੁਸੀਂ ਵੀ ਐਂ ਕਰ ਲਓ ਕੁਛ, ਹਨਾ ਭਾਬੀ? ਤੁਸੀਂ ਮੱਛੀ ਫੜਨੀ ਦੇਖ ਸਿੱਖ ਰਹੇ ਆ, ਕਿੱਦਾਂ ਸਿੱਖਦੀ ਆ? ਨਹੀਂ, ਗੰਦੇ ਆ, ਪਾਣੀ ਗੰਦਾ ਵਾ। ਮੱਛੀ ਫੜੀ ਗਈ ਹੁਣ ਬਾਹਰ। ਠੀਕ ਆ, ਪਤਾ ਨਹੀਂ ਉਹ ਹੀ ਆਉਂਦਾ ਚੱਕਰ ਜਿਹਾ ਕਰੀ ਕਰਨਾ ਕਰੀ ਤਾਂ ਖਾਣਾ ਨਹੀਂ ਹੈਗਾ। ਖਾਣ ਪੀਣ ਹੋ ਗਿਆ ਉੱਥੇ ਕਿੰਨਾ ਦਿਨ ਦਾਰੂ ਦੂਰੂ ਪੀ ਕੇ ਮੀਟ ਖਾਂਦੇ। ਇੱਕ ਉਹਦੇ ਕੰਡੇ 'ਚ ਕੁਛ ਫਸ ਗਿਆ, ਹੁਣੇ ਸਾਰੇ ਜਾਣੇ ਖੜ ਕੇ ਦੇਖ ਰਹੇ ਆ ਵੀ ਕੀ ਫਸਿਆ। ਅਸੀਂ ਦੇਖ ਕੇ ਜਾਵਾਂਗੇ ਤੇ ਨਾ ਹੀ ਉਹ ਤੋਂ ਨਿਕਲ ਰਹੇ, ਦੇਖ ਰਹੀ ਆ ਨਾਲ ਰਲ ਕੇ ਇਹਨਾਂ ਦੇ। ਦੱਸੋ ਕੋਈ ਤਾਂ ਪੇਜ ਉਹਨੂੰ ਦਾ ਪੇਜ ਵੀ ਕਿੱਦਾਂ ਕੱਢੀ ਦੀ ਆ ਗਈ ਨੇ ਡੈਡੀ? This is so big, man. ਉਹਦੇ ਵਿੱਚ ਖਾ ਜਾਣਾ ਮੂੰਹ ਦੇ ਉਹਨੂੰ ਕੰਡਾ। ਭੇਜ ਦਿਓ ਨੇ ਵਾਪਸ ਛੱਡਤੀ। ਹਾਂ, ਕਿਉਂ? ਵੱਡੀ ਮੱਛੀ ਆ, ਨਹੀਂ ਕੀ ਕਰਨੀ ਏਡੀ ਵੱਡੀ ਮੱਛੀ। ਕਿੱਦੇ ਦੀ ਫੜਦੇ? ਫੜ ਤਾਂ ਏਡੀ ਵੀ ਲੈਂਦੇ ਆ, ਬਟ ਉਹਨੇ ਉਦਾਂ ਹੀ ਛੱਡਤੀ ਹੋਣੀ ਆ ਤਰਸ ਕਰਕੇ ਵੀ ਏਡੀ ਵੱਡੀ ਆ। ਛੋਟੀਆਂ ਮੱਛੀਆਂ ਚਾਹੀਦੀਆਂ ਹੁੰਦੀਆਂ ਇਹਨਾਂ ਨੂੰ ਵੈਸੇ। ਹੂੰ, ਕੀ ਜਗ੍ਹਾ ਹੈ? ਇਹਨੂੰ ਲੋਕਪੋਟ ਕਹਿੰਦੇ ਆ। ਕੈਮਰਾ ਆਪਣੇ ਕਨੀ ਆਉਣਾ ਹੀ ਕਹਿੰਦੇ। ਹੁਣ ਵੀ ਅਸੀਂ ਫਿਰਦੇ ਆ ਪਾਰਕ ਦੇ ਵਿੱਚ ਗੇੜੇ ਦਿੰਦੇ। ਪਾਰਕ ਨਹੀਂ ਹੈਗੀ ਡੈਡੀ, ਲੈ ਫੇਰ ਉਹ ਕਿ ਨਦੀ ਦੇ ਨਹਿਰ ਦੇ ਕੰਢੇ ਆ। ਨਹਿਰ ਦੇ ਕੰਢੇ ਫਿਰਦੇ ਆ ਭਾਈ। ਨਹਿਰ ਆ ਦੇਖ ਤਾਂ, ਹਾਂ ਇੱਧਰ ਦੇਖੋ। ਉਹਨੂੰ ਬੈਕ ਕੈਮਰਾ। ਨਹਿਰ ਦੇ ਕੰਢੇ ਉਹ ਵੱਡਾ ਹਰਾ ਪੌੜਾ ਤੇ ਉਹ ਝੰਡਾ ਲੱਗਿਆ ਕੈਨੇਡਾ ਦਾ, ਠੀਕ ਆ। ਇੱਥੇ ਮੱਛੀਆਂ ਫੜੀ ਜਾਂਦੇ ਆ ਗੋਰੇ ਲਾ ਕੇ ਕੰਢੇ। ਤੇ ਆਹ ਦੇਖ ਸਹਿਆ ਫਿਰਦਾ ਇੱਥੇ। ਆਹ ਸਹਿ ਵਾਧੂ ਆ ਇੱਥੇ, ਬਹੁਤ ਜ਼ਿਆਦਾ ਵੱਡੇ ਵੱਡੇ ਸਹਿ ਆ। ਹਾਂ, ਹੁਣ ਅਸੀਂ ਬਹਿ ਕੇ ਛੱਲੀਆਂ ਖਾਵਾਂਗੇ। ਹੁਣ ਅਸੀਂ ਉੱਥੇ ਬਹਿਨੇ ਆ। ਉਹ ਦੇਖ ਸਾਰਾ ਸਾਡਾ ਪਰਿਵਾਰ ਬੈਠਾ ਵਾ ਤੇ ਅੱਗ ਮੱਚੀ ਜਾਂਦੀ ਆ ਤੇ ਸੱਲੀਆਂ ਭੁੰਨਾਂਗੇ ਤੇ ਸੱਲੀਆਂ ਭੁੰਨ ਕੇ ਖਾਵਾਂਗੇ ਨਹਿਰ ਦੇ ਕੰਢੇ ਤੇ ਆ ਕੇ। ਮੱਸਰ ਨਹੀਂ ਡਿੱਗੀ ਜਾਂਦਾ। ਹਾਂ, ਐ ਵਧੀਆ ਪਾਣੀ ਡਿੱਗਦਾ ਵਾ। ਉਹ ਦੇਖਾ ਵਿੱਚ ਉਹ ਫਿਰਦੇ ਆ ਕਿਸ਼ਤੀਆਂ ਲਈ, ਕਿਸ਼ਤੀਆਂ ਲਈ ਫਿਰਦੇ ਮੱਛੀਆਂ ਮੁੱਛੀਆਂ ਫੜੀ ਜਾਂਦੇ ਵਿੱਚ। ਆਹ ਦੇਖਾ ਖੜਿਆ ਗੋਰੇ ਵਿੱਚ, ਉਹਦੇ ਵਿੱਚ ਹੋਏ। ਇਹ ਬਾਲਕਾਂ ਵੱਡੀਆਂ ਮੱਛੀਆਂ ਨਹੀਂ ਫੜਦੇ। ਉਹ ਦੇਖਾ ਅੱਗ ਮੱਚੀ ਜਾਂਦੀ ਆ ਤੇ ਸੱਲੀਆਂ ਧਰਤੀਆਂ ਉੱਤੇ। ਕੈਨੇਡਾ ਦੀਆਂ ਸੱਲੀਆਂ $4 ਦੀ ਇੱਕ ਸੱਲੀ ਆ। ਮੰਮੀ ਉਹਨਾਂ ਨੇ ਕਰਤਾ ਸੀ, ਉਹ ਥੱਲੇ ਗਏ। ਮੰਮੀ ਉਹਨਾਂ ਧੂਆਂ ਧੂਆਂ ਕਰਤਾ। ਰਹਿਣ ਦੀ ਹੋਈ ਰਹਿਣ ਦੇ, ਉਹਨਾਂ ਨੂੰ ਦਿਖਾ। ਉਹਨਾਂ ਨੂੰ ਵੀ ਦਿਖਾ ਦਾਂਗੇ। ਆਪਣਾ ਨਹੀਂ ਲੈਂਦੇ ਕਿਹਨਾਂ ਤੋਂ ਲੈ ਕੇ ਆਂਦਾ, ਵੈਸੇ ਉਦਾਂ ਦੱਸਦੇ ਆ। ਸੋ ਆਹ ਕੁਰਕਰੇ ਮੇਰੇ ਫੇਵਰਟ ਹੁੰਦੇ ਸੀ ਇੰਡੀਆ। ਅਸੀਂ ਖੋਲ ਕੇ ਦੇਖਿਆ, ਇਹਨਾਂ ਦਾ ਰੰਗ ਇਦਾਂ ਸੀਗਾ, ਲਾਈਕ ਬੜਾ ਉਹ ਡਲ ਜਿਹਾ ਕਲਰ ਸੀਗਾ। ਇੰਡੀਆ ਇਦਾਂ ਦਾ ਕਲਰ ਨਹੀਂ ਸੀਗਾ। ਸਾਨੂੰ ਸੀਗਾ ਕਿ ਵੀ ਇਹਦੀ ਪੈਕਿੰਗ ਵਗੈਰਾ ਚੇਂਜ ਕਰਤੀ ਹੋਵੇ ਤਾਂ ਇਦਾਂ ਦਾ ਕਲਰ ਆ। ਬਟ ਅਸੀਂ ਆ ਦੇਖਿਆ ਕਿ ਉਹਨਾਂ ਨੇ ਆਹ ਜਿਹੜਾ ਸਟicker ਆ ਐਕਸਪਾਇਰੀ ਵਾਲਾ, ਉਹ ਆਪਣੇ ਕੋਲੋਂ ਲਾਇਆ ਹੋਇਆ ਵਾ। ਜਿਹੜਾ ਥੱਲੇ ਸਟicker ਆ ਉਹ ਹੋਰ ਆ। ਹਾਂਜੀ, ਤੇ ਖਾਣ 'ਚ ਟੇਸਟ ਵੀ ਇਦਾਂ ਵਾ।
ਕਿ ਜਿੱਦਾਂ ਬਹੁਤ ਬਹੁਤ ਪੁਰਾਣੇ ਆ। ਹਾਂ ਲੈ ਵਿਨੀਪੈਗ ਦੇ ਮਸ਼ਹੂਰ ਸਟੋਰ ਚ ਜਿਹੜਾ ਅੱਜ ਕੱਲ੍ਹ ਬਹੁਤ ਚੱਲ ਰਿਹਾ ਵਾ। ਖਰਾਬ ਆ, ਐਕਸਪਾਇਰ ਵੀ ਨਹੀਂ ਖਰਾਬ ਆ। ਲੇਬਲ ਪੁਰਾਣਾ ਲੱਗਿਆ ਹੋਇਆ ਤਾਂ ਮਤਲਬ ਉੱਤੇ ਲੱਗਿਆ ਹੋਇਆ ਉਹਦੇ ਥੱਲੇ ਜਿਹੜਾ ਹੈ ਇਹ ਨਹੀਂ, ਉੱਤੇ ਲੇਬਲ ਆਪਦੇ ਕੋਲ ਲਾਇਆ ਵਾ। ਜਿਹੜਾ ਥੱਲੇ ਲੈਵਲ ਆਇਆ ਨਾ ਉਹਦੇ ਉੱਤੇ ਵੀ ਉਹਨਾਂ ਨੇ ਉਹ ਲਾ ਕੇ ਨਾ ਕੀ ਪਤਾ ਨਾ ਲੱਗੇ। ਦੇਖਦੀ ਆ ਲਾ ਕੇ ਦੇਖਦੀ ਆ ਵੀ ਹੈਗਾ ਵਾ ਕਿੱਦਾਂ ਵਾ। ਆ ਥੱਲੇ ਉਹਨਾਂ ਨੇ ਵਾਈਟ ਪੇਪਰ ਲਾ ਕੇ ਉੱਪਰ ਲੈਵਲ ਆਇਆ ਵਾ। ਹਾਂ ਦਿਖਾ ਦਾਂਗੇ ਉਹਨਾਂ ਨੂੰ, ਉਹਨਾਂ ਨੇ ਕਿਹੜਾ ਮੰਨਣਾ ਵੈਸੇ। ਕੋਈ ਏਦਾਂ ਚੈੱਕ ਨਹੀਂ ਕਰਦਾ ਹੈਗਾ। ਲੈ ਗਿਆ ਫਾਈਨਲੀ ਲੈ ਗਿਆ। ਉਹਦੇ ਥੱਲੇ ਵੀ ਕੁਝ ਨਹੀਂ ਲਿਖਿਆ ਹੈਗਾ ਕਿਉਂਕਿ ਇਹਨਾਂ ਨੇ ਆ ਸਾਰਾ ਸਟicker ਹੀ ਨਵਾਂ ਲਾਇਆ ਹੋਇਆ ਵਾ। ਆ ਸਾਰਾ ਕੁਝ ਹੀ ਐਵਰੀਥਿੰਗ ਆ ਸਾਰਾ ਕੁਝ ਨਵਾਂ ਲਾਇਆ ਵਾ। ਉਹ ਤਾਂ ਉਹਦੇ ਚੋਂ ਮਿਲਦਾ ਸੋਲੂਸ਼ਨ, ਉਹਦੇ ਨਾਲ ਉਹ ਪੈ ਜਾਂਦਾ। ਲੈ ਪ੍ਰੋਟੀਨ 5.9% ਲੈ ਇਹਦੇ ਵਿੱਚ ਪ੍ਰੋਟੀਨ ਆ 5.9 ਗ੍ਰਾਮ ਪ੍ਰੋਟੀਨ ਇਹਦੇ ਵਿੱਚ। ਹੁਣ ਅਸੀਂ ਉਹਨਾਂ ਕੋਲ ਲੈ ਕੇ ਜਾਵਾਂਗੇ ਇਹ ਜੇ ਮਨ ਕੀਤਾ। $2 ਪਿੱਛੇ $2 ਪਿੱਛੇ ਨਹੀਂ, ਪੈਸੇ ਅਸੀਂ ਖਾ ਲਏ ਤਾਂ ਕਰਕੇ ਜਾਵਾਂਗੇ। ਜੇ ਸਾਨੂੰ ਫੂਡ ਪੋਇਜ਼ਨਿੰਗ ਹੋ ਗਈ ਇਹ ਸਾਡਾ ਪ੍ਰੂਫ ਆ ਤੇ ਸਾਨੂੰ ਫੂਡ ਪੋਇਜ਼ਨਿੰਗ ਹੋ ਵੀ ਸਕਦੀ ਹੈ ਕਿਉਂਕਿ ਸਾਨੂੰ ਪੈਸੇ ਚਾਹੀਦੇ। ਕਿਉਂਕਿ ਸਾਨੂੰ ਡਾਕਟਰ ਸਾਰੇ ਡਾਕਟਰ ਆਪਣੇ ਘਰੇ ਹਨਾ ਮੀ ਕੁਛ ਨਹੀਂ। ਮੰਮੀ ਕਹਿੰਦੀ 7 ਅਪ ਪੀ ਲਿਆ ਕਰੋ ਸਾਰਾ ਕੁਝ ਠੀਕ ਹੋ ਜਾਂਦਾ। ਉਹਦਾ ਆਂਟੀ 7 ਆਪਣਾ ਜਾਣ ਕੇ ਮਸ਼ਹੂਰੀ ਕੀਤੀ ਹੋਈ ਹੈ ਕਿਉਂਕਿ ਬਲੱਡ ਆਪਣੇ ਵਾਲੇ ਵੱਧਦੇ ਆ। ਡਾਕਟਰ ਵੀ ਹੈ ਤੇ ਮੈਂ ਕਿਹਾ ਆਪਣੇ ਸਾਰੇ ਡਾਕਟਰ ਆ ਇੱਕ ਦੋ ਇੱਕ। ਬਸ ਗੱਲ ਰਫਾ ਦਫਾ ਨਹੀਂ ਹੁੰਦੀ ਹੈਗੀ। ਯਾਰ ਇੱਕ ਤਾਂ ਇਹਦਾ ਫੋਨ ਇੱਟ ਲੈ ਕੇ ਭੰਨ ਦੋ ਤੇ ਜਾਂਦੀ ਓਏ ਇਹ ਤਾਂ ਉਦਾਂ ਹੀ ਖੋਲ ਜਾਂਦਾ। ਕਿਹਨੂੰ ਕੈਂਚੀ ਦੀ ਕੀ ਲੋੜ ਆ? ਉਰੇ ਲੈ ਕੇ ਆ। ਓਏ ਹੋਏ ਉਹ ਢੇਰ ਕਰਤਾ ਉੱਤੇ ਚੱਲੀ ਤੇ। ਹੁਣ ਦੂਜਾ ਪਾਸਾ ਉਹ ਨਿੰਬੂ ਨਾਲ ਲਾਊ ਉੱਤੋਂ ਤੇ ਢੇਰੀ ਕਰਤਾ ਉਹਨੇ। ਬਲੱਡ ਪ੍ਰੈਸ਼ਰ ਚੈੱਕ ਕਰਨ ਲਈ ਠੰਡ ਵੀ ਹੈਗੀ ਆ ਉਹਦੇ ਨਾਲ ਵੀ ਹੋ ਜੂਗਾ।